ਭਾਈਆਂ ਨੂੰ ਜੈ ਮਸੀਹ। ਹੈਲੋ ਸ਼ਾਲੋਮ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ। ਅੱਜ ਹੈਗੀ 7 ਨਵੰਬਰ 2019। ਪਰਮੇਸ਼ੁਰ ਦਾ ਧੰਨਵਾਦ ਹੋਵੇ ਕਿ ਪਰਮੇਸ਼ੁਰ ਸਾਨੂੰ ਇੱਕ ਵਾਰ ਫਿਰ ਆਪਦੀ ਪਵਿੱਤਰ ਧਰਤੀ 'ਤੇ ਲੈ ਕੇ ਆਇਆ। ਪ੍ਰਭੂ ਦਾ ਧੰਨਵਾਦ ਹੋਵੇ। ਅੱਜ ਅਸੀਂ ਹੈਗੇ ਹਾਂ ਮਾਊਂਟ ਸ਼ਿਨਾਈ ਜੋ ਕਿ ਇਜਿਪਟ ਦੇ ਵਿੱਚ ਪੈਂਦੀ ਹੈ। ਸਾਰੇ ਜਣੇ ਜਾਣਦੇ ਆ ਮਾਊਂਟ ਸ਼ਿਨਾਈ ਬਾਰੇ। ਅਸੀਂ ਹੁਣ ਦੇਖਣ ਜਾ ਰਹੇ ਹਾਂ ਬਰਨਿੰਗ ਬੁਸ਼ ਦੇਖਣ ਜਾ ਰਹੇ ਹਾਂ। ਸਾਡੇ ਨਾਲ ਕਾਫੀ ਆਪਣੇ ਲੋਕ ਆ ਜਿਹੜੇ ਸਾਡੇ ਨਾਲ ਆਏ ਹੋਏ ਆ। ਅਪਰੋਕਸੀਮੇਟ ਅਸੀਂ 40 ਲੋਕ ਹਾਂ ਜੋ ਇਸ ਟੂਰ ਦੇ ਵਿੱਚ ਆਏ ਹਾਂ। ਪ੍ਰਭੂ ਦਾ ਧੰਨਵਾਦ ਹੋਵੇ। ਅੱਜ ਅਸੀਂ ਉਹ ਤੁਹਾਨੂੰ ਜਗ੍ਹਾ ਦਿਖਾਵਾਂਗੇ, ਰਸਤਾ ਦਿਖਾਵਾਂਗੇ ਕਿ ਕਿਸ ਰਸਤੇ ਤਨੀ ਆਪਾਂ ਬਰਨਿੰਗ ਬੁਸ਼ ਦੇਖਣ ਜਾ ਸਕਦੇ ਹਾਂ। ਅਸੀਂ ਪਹਿਲਾਂ ਜੋ ਜਗ੍ਹਾਵਾਂ ਦੇਖ ਕੇ ਆਏ ਹਾਂ ਉਹ ਜਗ੍ਹਾਵਾਂ ਸੀ ਹੋਲੀ ਫੈਮਿਲੀ ਚਰਚ ਜੋ ਕਿ ਇਜਿਪਟ ਕੈਰੋ ਦੇ ਵਿੱਚ ਪੈਂਦੀ ਸੀ। ਫਿਰ ਉਸ ਤੋਂ ਬਾਅਦ ਅਸੀਂ ਪਿਰਾਮਿਡਸ ਆਫ ਗੀਜ਼ਾ ਦੇਖ ਕੇ ਆਉਂਦੇ ਹਾਂ। ਫਿਰ ਫਿਰੋਨਿਕ ਵਿਲੇਜ ਦੇਖ ਕੇ ਆਉਂਦਾ ਵਾ। ਦੈਨ ਸਾਡਾ ਈਵਨਿੰਗ ਟਾਈਮ ਸਾਡਾ ਡਿਨਰ ਸੀਗਾ, ਕਰੋਜ਼ ਡਿਨਰ ਸੀਗਾ ਨਾਇਲ ਰਿਵਰ 'ਤੇ। ਅਤੇ ਸਾਡੇ ਸਾਰੇ ਲੋਕਾਂ ਨੇ ਬਹੁਤ ਇੰਜੋਏ ਕੀਤਾ, ਬਹੁਤ ਇੰਜੋਏ ਕਰ ਰਹੇ ਆ ਟੂਰ ਨੂੰ। ਤੁਸੀਂ ਦੇਖ ਸਕਦੇ ਹੋ ਕਿ ਇਸੇ ਆਹੀ ਜਗ੍ਹਾਵਾਂ 'ਤੇ ਮੂਸਾ ਅਤੇ ਇਜ਼ਰਾਈਲੀ ਕੌਮ ਤੁਸੀਂ ਇਸ ਜਗ੍ਹਾ 'ਤੇ ਦੇਖ ਸਕਦੇ ਕਿ ਇਸੇ ਜਗ੍ਹਾ 'ਤੇ ਮੂਸਾ ਅਤੇ ਇਜ਼ਰਾਈਲੀ ਕੌਮ ਨੇ ਵਿਜ਼ਿਟ ਕੀਤਾ ਸੀ। ਅਤੇ ਮੂਸਾ ਨੂੰ ਪਰਮੇਸ਼ਵਰ ਨੇ ਕਿਹਾ ਸੀ ਕਿ ਮੂਸਾ ਇਜ਼ਰਾਈਲੀਆਂ ਨੂੰ ਕਹਿ ਤੁਸੀਂ ਇਸ ਪਹਾੜ ਤੋਂ ਦੂਰ ਹਟ ਜਾਓ। ਤਾਂ ਜੋ ਮੂਸਾ ਨੇ ਇਜ਼ਰਾਈਲੀਆਂ ਨੂੰ ਹੁਕਮ ਦਿੱਤਾ ਸੀ ਅਤੇ ਇਜ਼ਰਾਈਲੀਆਂ ਨੇ ਆਪਦੇ ਡੇਰੇ ਹਟ ਕੇ ਇਸ ਪਰਬਤ ਤੋਂ ਦੂਰ ਲਗਾਏ ਸੀ। ਮੂਸਾ 40 ਦਿਨ ਅਤੇ 40 ਰਾਤਾਂ ਪਹਾੜ ਦੇ ਉੱਤੇ ਰਿਹਾ ਸੀ। ਪ੍ਰਭੂ ਦਾ ਧੰਨਵਾਦ ਹੋਵੇ। ਤਾਂ ਜੋ ਸਾਨੂੰ ਵੀ ਇਹ ਮੌਕਾ ਦਿੱਤਾ ਪਰਮੇਸ਼ਵਰ ਨੇ। ਤੁਸੀਂ ਦੇਖ ਸਕਦੇ ਆ ਮਾਊਂਟ ਸਿਨਾਈ ਆ, ਇਹ ਉਹ ਪਹਾੜ ਹੈ ਮੇਰੇ ਪੈਣੇ ਤੋਂ ਪੈਨੋ ਅਤੇ ਭਰਾਵੋ, ਇਹ ਉਹ ਪਹਾੜ ਹੈ, ਇਹ ਪਹਾੜ ਹੈ ਜਿੱਥੇ ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲਬਾਤ ਕੀਤੀ। ਅਸੀਂ ਤੁਹਾਨੂੰ ਦਿਖਾਵਾਂਗੇ, ਸਾਡੇ ਅੱਗੇ ਜਾ ਰਹੀ ਹੈ ਟੈਕਸੀ। ਇਹ 'ਚ ਸਾਡੇ ਹੋਰ ਸਾਡੇ ਸਾਥੀ ਆ, ਸਾਡੇ ਨਾਲ ਕਾਫੀ ਲੋਕ ਜੋ ਕਿ ਅੰਮ੍ਰਿਤਸਰ ਤੋਂ, ਦਸੂਹੇ ਤੋਂ, ਮਕੇਰੀਆਂ ਤੋਂ ਕਾਫੀ ਲੋਕ ਸਾਡੇ ਨਾਲ ਜੋ ਇਸ ਪਰਮੇਸ਼ਵਰ ਦੀ ਧਰਤੀ ਦੇਖਣ ਆਏ ਹੋਏ ਆ। ਇਹ ਸਾਡਾ ਟੂਰ 10 ਦਿਨਾਂ ਦਾ ਟੂਰ ਹੈ। ਅੱਜ ਸਾਡੇ ਟੂਰ ਦਾ ਕਿੰਨਵਾਂ ਦਿਨ ਆ? ਦੂਜਾ ਸੈਕਿੰਡ ਡੇ। ਤੁਸੀਂ ਦੇਖ ਸਕਦੇ ਹੋ ਬਾਹਰ ਨਿਕਲ ਕੇ ਦਿਖਾਵਾਂਗੇ। ਥੈਂਕ ਯੂ ਜੀਸਸ ਹਾਲੇਲੂਇਆ। ਆ ਦੇਖ ਸਕਦੇ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ। ਆ ਜੋ ਆਪਾਂ ਦੇਖ ਰਹੇ ਹਾਂ ਇਹ ਮਾਊਂਟ ਸਿਨਾਈ ਆ, ਇਹ ਉਹ ਪਲੇਸ ਆ ਜਿੱਥੇ ਮੂਸਾ ਪਰਬਤ 'ਤੇ ਗਿਆ, ਇਸ ਪਵਿੱਤਰ ਪਰਬਤ 'ਤੇ ਗਿਆ, ਇਸ ਪਰਬਤ 'ਤੇ ਗਿਆ, 40 ਦਿਨ ਅਤੇ 40 ਰਾਤਾਂ ਉੱਤੇ ਰਿਹਾ। ਅਤੇ ਯਹੋਵਾ ਪਰਮੇਸ਼ਵਰ ਨੇ, ਮੋਸਟ ਹਾਈ ਗੋਡ ਨੇ, ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲਬਾਤ ਕੀਤੀ। ਤਕਰੀਬਨ 4 ਤੋਂ 6 ਘੰਟੇ ਲੱਗਦੇ ਆ ਇਸ ਦੇ ਉੱਪਰ ਜਾਣ ਨੂੰ। ਦੇਖ ਸਕਦੇ ਹੋ ਤੁਸੀਂ।